ਕਿਸਾਨਾਂ ਦੀ ਮੰਗ ਰਹਿੰਦੀ ਹੈ ਵੀ ਕਣਕ ਸਾਡੀ ਲੈਣਾ ਝੋਣੀ ਚਾਹੀਦੀ ਹੈ। ਆਹ ਤੁਹਾਡੇ ਸਾਹਮਣੇ ਸਾਰੀ ਕਣਕ ਲੈਣਾ ਦੇ ਵਿੱਚ ਖੜੀ ਹੈ, ਤਾਂ ਇਹਨੂੰ ਇੱਕ ਹਫ਼ਤਾ ਹੋਇਆ ਬਿਜਾਈ ਕੀਤੀ। ਤਰੀਕਾ ਕੀ ਹੈ, ਭੂ ਸਿੰਘ ਹਿੱਟ ਗਿਆ, ਉਸ ਦੇ ਉੱਪਰ ਟੈਂਕੀ ਲਾਤੀ ਆ ਅਸੀਂ, ਉਹਦੇ ਨਾਲ ਬਿਜਾਈ ਕਰਨ ਸਮੇਂ ਡੀ ਏ ਪੀ ਕਣਕ ਪੈਡ ਦੇ ਉੱਤੇ ਪਈ ਆ, ਉਦੋਂ ਉੱਪਰ ਉਹਦੇ ਪਰਾਲੀ ਆ ਗਈ ਆ, ਅਤੇ ਫਿਰ ਅਸੀਂ ਪਾਣੀ ਲਾਤਾ, ਸਿਰਫ ਇੱਕ ਪਾਣੀ। ਪਾਣੀ ਦੀ ਬੱਚਤ ਵੀ ਹੋ ਗਈ, ਵਾਤਾਵਰਨ ਦੀ ਵੀ ਬੱਚਤ ਹੋ ਗਈ, ਗੈਸਾਂ ਦੀ ਵੀ ਬੱਚਤ ਹੋ ਗਈ। ਹੁਣ ਸਾਡੇ ਜਿਹੜਾ ਕਿਸਾਨਾਂ ਦਾ ਇਹ ਖਰਚਾ, ਇਹ ਸਿਰਫ ਆ ਗਿਆ 5 ਲੀਟਰ ਦੇ ਨਾਲ। ਅਤੇ ਟਰੈਕਟਰ ਕਿਹੜਾ ਚਾਹੀਦਾ, 25-11 ਹੋਵੇ ਜੀ, 35-11 ਹੋਵੇ, 735 ਸਵਰਾਜ ਹੋਵੇ, ਸੈਂਪਲ ਹੋਵੇ, ਕੋਈ ਏ ਬੀ ਸੀ ਦਾ ਝੱਜਟ ਨਹੀਂ। ਕੰਬਾਈਨ ਮਗਰ ਐਸ ਐਮ ਐਸ ਦਾ ਬਹੁਤ ਰੌਲਾ ਚੱਲਦਾ, ਕਿਸਾਨਾਂ ਦਾ 1.25 ਕੁਇੰਟਲ ਦਾ ਨੁਕਸਾਨ ਵੀ ਹੈ। ਤਾਂ ਅੱਜ ਉਹ ਸਾਰੀਆਂ ਬੱਚਤਾਂ ਜਿਹੜੇ ਖੇਤ 'ਚ ਅਸੀਂ ਖੜ੍ਹੇ ਹਾਂ, ਡੋਗਰ ਪੂਸਾ ਝੋਨਾ, ਅਤੇ ਕਿਸਾਨ ਭਰਾ ਜਦੋਂ ਵੀ ਮਰਜ਼ੀ ਆਉਣ, ਚਾਹੇ ਨੀਗਰ ਇੰਡਸਟਰੀ ਜਿਨ੍ਹਾਂ ਨੂੰ ਅਸੀਂ ਇਹ ਕਣਕ ਦਿਖਾਈਏ ਔਰ ਇਹਦੀ ਬਿਜਾਈ ਕਰਦੇ ਦੀ ਵੀਡੀਓ ਵੀ ਅਸੀਂ ਮਸ਼ੀਨ ਦੀ ਬਹੁਤ ਜਲਦ ਤੁਹਾਨੂੰ ਦਿਖਾਵਾਂਗੇ। ਜਿਹੜੇ ਭਰਾ ਚਾਹੁੰਦੇ ਆ ਟਰਾਇਲ ਲਵਾਉਣਾ, ਕਿੱਲਾ ਆਪਣੇ ਖੇਤ ਦੇਣ, ਮੈਂ ਉਹਨਾਂ ਦਾ ਫ੍ਰੀ ਟਰਾਇਲ ਵੀ ਲਵਾਉਂਗਾ। ਵਾਹਿਗੁਰੂ ਜੀ ਕਾ ਖਾਲਸਾ।